ਸਾਡੇ ਪਸ਼ੂ ਮਤਲਬ ਵੀ ਆਪਾਂ ਟੀਕਾ ਭਰਾਉਣੇ ਆ ਕਹਿਣ ਦਾ ਮਤਲਬ, ਠੀਕ ਹੈ। ਉਹ ਤਰੀਕ ਅਸੀਂ ਲਿਖ ਲੈਣੀ ਵੀ ਇੰਨੀ ਤਰੀਕ ਨੂੰ ਪਸ਼ੂ ਬਣਿਆ। ਜਿੱਦੇ ਉਹਨੇ ਬੱਚੇ ਨੂੰ ਜਨਮ ਦਿੱਤਾ ਅਸੀਂ ਲਿਖ ਲੈਣਾ ਵੀ ਇੰਨੀ ਤਰੀਕ ਨੂੰ ਇਹ ਕੱਟੀ ਦਾ ਜਨਮ ਹੋਇਆ, ਇੰਨੇ ਵਜੇ ਹੋਇਆ। ਉਹ 'ਚ ਆਪਾਂ ਨੂੰ ਕੱਲ੍ਹ ਨੂੰ ਇਹ ਦਿੱਕਤ ਨਹੀਂ ਆਉਂਦੀ ਵੀ ਇਹ ਕਿੰਨੇ ਸਾਲਾਂ ਦੀ ਹੋ ਗਈ। ਸ਼ੈੱਡ ਤਾਂ ਕਹਿੰਦਾ ਮੈਂ ਤੁਹਾਡਾ ਮੇਰਾ ਸ਼ੈੱਡ ਦਿਸੀ ਜਾਂਦਾ ਸੀ ਸਾਹਮਣੇ ਜੀ। ਸ਼ੈੱਡ ਮੇਰਾ ਪਾਇਆ ਹੁਣ ਮੇਰੇ ਧੁੱਪੇ ਆ ਪਸ਼ੂ। ਸ਼ਾਮ ਨੂੰ ਜਦੋਂ ਬੰਨਣੇ ਅਸੀਂ ਪੱਠਿਆਂ ਦੇ ਉਹ ਅੰਦਰ ਬੰਨਣੇ, ਸ਼ਾਮੇ ਸ਼ੈੱਡ ਥੱਲੇ ਬੰਨਣੇ ਆ। ਮੈਟ ਵਿਛੇ ਮੇਰੇ ਥੱਲੇ ਜਦੋਂ ਅਸੀਂ ਮਤਲਬ ਹੁਣ ਪਸ਼ੂਆਂ ਨੂੰ ਬੰਨਾਂਗੇ ਪੱਠਿਆਂ। ਜਿਵੇਂ ਆਪਾਂ ਟਮੈਟਸ ਦੀ ਕਹਿ ਦਿੰਦੇ